नमस्कार। आज मैं थोड़े सामने प्रस्तुत होया एक बड़ा वधिया टॉपिक लैके जिदा नाम है केयर एंड मेंटेनेंस ऑफ कॉकलियर साउंड प्रोसेसर। इस तो पहला कि मैं शुरू करा, मैं एक दरखास्त करांगा कि जेड़े भी रिसिपिएंट है, जो उन्होंने परिवार का कोई सदस्य है हले अटेंड नहीं कर रहा, एक बंदा ही अटेंड कर रहा, तो मैं कहूँगा कि सारा परिवार आवे, परिवार बैठ के सुने, क्योंकि ये बहुत इंपॉर्टेंट है कि असी साउंड प्रोसेसर की देखभाल करिए और फैमिली के सारे बंदे नूं पता होना चाहिए था कि देखभाल किदा की जाती है, क्योंकि कई बार बच्चे दे नाल हो सकता उसकी मदर नाल ना हो वे, या उसके फादर नाल उस टाइम ना हो कि गए हो, तो घर दो घट्टो घट घर के दूसरे बंदे उस चीज की बारे पता हो ताकि देखभाल कर सकन। कि चाहे प्लांट असी एक कराइए चाहे प्लांट दो कराइए, सानू जिहड़ा प्रोसेसर की जिहड़ी केयर है और मेंटेनेंस है वह जरूरी है, ताकि साढ़े इम्प्लांट साढ़े प्रोसेसर की वो लाइफ लंबी होए। वो असं नहीं चाहते कि साढ़े बच्चे ऐसा टाइम आए जब वह प्रोसेसर खराब होए, तो उन्होंने जब तक वो क्लीनिक तो चेंज करा के लाए या कंपनी तो ठीक कराए तद तक वो बिना उसते रहे। इस करके बड़े ध्यान सुनियो, बड़ी ईजी चीज़ा ने जिड़िया मैं थोड़ा दसन वाला कि यदि मेंटेनेंस केयर यदि रख रखाव कि करना। बहुत सारे पेरेंट्स हैं जेडे सानू पुछदे हैं जी साढ़े इम्प्लांट का जड़ा जिदा प्रोसेसर का दी बैटरी किन्नी देर बाद किन्नी देर चार्ज करनी चाहिए है, उदा माइक्रोफोन का प्रोटेक्टर किन्नी देर बाद चेंज करना चाहिए है, या उदे सैल किन्नी देर चलनगे, या असी रात नू सैल नू चेंज करिए पूरी रात चार्ज करिए किन्नी देर लिए करिए, इदा दे बड़े सारे सवाल होंगे है जेडे पेरेंट्स सानू पुछदे हैं। तो इस करके सोचा कि इनू असी डिटेल च दस्या जाए, बहुत ईजी काम है। मैं हुण तुहानूं एक एक करके दसांगा भी ये चीज़ां असीं किदां कर सकते हैं। देखो ये जद प्रोसैसर है ये बेसिकली एक तरह का साढ़े बच्चे दे कन्न का हिस्सा है, उन्हूं असीं ये कह सकते हो कि साढ़े बच्चे का एक कन्न है, जिदा असीं बच्चे की बाकी चीज़ों की देखभाल करते हैं उसी तरीके असीं उहदे कन्न की भी देखभाल करनी है। इहो जिहे बड़े सारे परिवार हैं जिन्हां ने कई बड़ी अच्छी देखभाल की, जिथे उन्होंने प्रोसैसर अठ अठ नौ नौ साल तक चले, उन्होंने बैटरीज दो दो तीन तीन साल तक चलती है, ईवन उन्होंने जी तार होंगी है वह भी दो दो साल तक चली। वह क्यों चली है? क्योंकि वह उन्होंने यदा ध्यान रखा। सो असी चाहते हैं कि सारे सारे पेरेंट्स ध्यान रखन ताकि ये सब दे प्रोसैसर देर तक चलन। हुण इस तो पहला असी डिस्कस करिए कि प्रोसैसर की देखभाल करनी है, मैं एक बार थोड़ी तवज्जो चाहांगा कि इन थोड़ा जा एक्सप्लेन करके कि प्रोसेसर है होंगे किदा। दो तरह के प्रोसेसर होंगे, एक है बिहाइंड द ईयर जिन्होंने बी टी प्रोसेसर कहने जो इतने खब्बे पासे देख सकते हो, ये कान के उत्ते लगते हैं, तो दूसरा है ऑफ द ईयर जो नवे प्रोसेसर आए हैं ये सीधे उपर सिर के उत्ते लगते हैं। हूँ देखते हैं कि इन्हों के की पार्ट्स हैं, हम अगली स्लाइड असं देखा कि इन मैं क्यों दिखाना चाहना, क्योंकि कई बार इदा होंगे है कि थोड़ा प्रोसेसर मान लो खराब हो गया, तुसी क्लीनिक फोन करके समझाना चाहते हो कि मेरा केड़ा चीज़ नहीं चल रही, या तुसी कोई चीज़ नवी कंपनी तो मंगानी है, तो घट्टो घट्ट उन्होंने नाम थानू पता हो ताकि तुहाडे क्लीनिक वाले या कंपनी वाले समझ सकन कि तुसी केड़े पार्ट की गल कर। सो इहदा जिहड़े इंपोर्टेंट पार्ट हैगे आ उह हैगा पहला मैगनेट। ये मैगनेट वह चीज़ है जिहड़ी कॉयल दे विच लगती है, तो ये मैगनेट के सहारे नाल ये जिहड़ा तुहाडा जिहड़ा प्रोसैसर है वह अपने कहते सिर नाल चिपकया रहिंदा, अंदर वाले इम्पलांट दे नाल चिपकया रहिंदा, ते कॉयल वह चीज़ है जिहड़ी कि जो भी प्रोसैसर जिहड़ी भी आवाज़ पिक करता है वह जिहड़ी अंदर वाले इम्पलांट के अंदर वाले हिस्से कॉयल के थ्रू दिता जाता है। फिर ये प्रोसैसर के अंदर दो माइक्रोफोन होंगे, उन्होंने बचाने वास्ते माइक्रोफोन कवर है। फिर यह साढ़े प्रोसैसर दो पावर चाहिए है जिहड़ी बैटरी के थ्रू दी जाती है, इस करके नीचे वाला जिहड़ा पोर्शन है वह बैटरी है, तो एक ईयर हुक है जिदे सारे ये जिहड़ा प्रोसैसर है थोड़े कान नाल लगा रहिंदा ताकि वह जब बच्चा इधर उधर हिले तो वह नीचे ना गिरे। हुण दूसरा प्रोसैसर जिन्हों ओ टी ऑफ द ईयर प्रोसैसर कहने, ये तारा कोई नहीं होंदियां, ये सीधा सिर के उत्ते लगता है, तो ये एक दो कवर होंगे, एक टॉप कवर बोलते हैं असी, एक बैटरी का कवर है। जो असी टॉप कवर को स्लाइड करके कढ़ीए बाहर तो वो अंदर होंगी है मैगनेट, तो वो नीचे वाले हिस्से बैटरी कवर जिदे दो बैटरीज पैंदियां जिहड़ियां डिस्पोजेबल बैटरीज है। डिस्पोजेबल बैटरी मीनस वो एक बार यूज होंदियां उस तो बाद उन्होंने कढ देता है। हुण अगे देखते हैं असी कि जिहड़ी ये सारे पार्ट्स हैं इन्हां नूं
ਕਿੱਦਾਂ ਕਿੱਦਾਂ ਕੇਅਰ ਕਰ ਸਕਦਾ। ਕੁਛ ਪਾਰਟਸ ਹੈ ਜਿਨ੍ਹਾਂ ਦੀ ਅਸੀਂ ਰੋਜ਼ ਨਿਤ ਨਵੀਂ ਅਸੀਂ ਉਹਦੀ ਦੇਖਭਾਲ ਕਰਨੀ ਹੈ, ਮਤਲਬ ਰੋਜ਼ਾਨਾ ਕਰਨੀ ਹੈ। ਕੁਛ ਐਸੇ ਕੰਮ ਹੈ ਜਿਹੜੇ ਅਸੀਂ ਹਫਤੇ ਦਰ ਹਫਤੇ ਕਰਨੇ ਹੈ, ਤੇ ਕੁਛ ਐਸੇ ਕੰਮ ਹੈ ਜਿਹੜੇ 2 ਜਾਂ 3 ਮਹੀਨੇ ਤੋਂ ਬਾਅਦ ਕਰਨੇ ਹੈ। ਹੁਣ ਅਸੀਂ ਕੀ ਕਰਕੇ ਦੇਖਾਂਗੇ ਕਿ ਕਿਹੜੇ ਕੰਮ ਹੈ ਜਿਹੜੇ ਅਸੀਂ ਰੋਜ਼ ਕਰਨੇ ਹੈ। ਜਿੱਦਾਂ ਹੁਣ ਅਸੀਂ ਆਪਣੇ ਬੱਚੇ ਨੂੰ ਸਵਸਥ ਰੱਖਣ ਵਾਸਤੇ ਅਸੀਂ ਉਹਨੂੰ ਸਵੇਰੇ ਉੱਠ ਕੇ ਮੂੰਹ ਧਵਾਉਂਦੇ ਹਾਂ, ਉਹਨੂੰ ਬਰੱਸ਼ ਕਰਾਉਂਦੇ ਹਾਂ, ਸਭ ਤੋਂ ਪਹਿਲਾਂ ਇਹ ਕੰਮ ਕਰਦੇ ਹਾਂ ਤਾਂ ਸਾਡਾ ਬੱਚੇ ਦੇ ਦੰਦ ਹੁਣ ਬੱਚਾ ਸਾਫ਼ ਸੁਥਰਾ ਰਹੇ। ਉਸ ਤੋਂ ਬਾਅਦ ਅਗਲਾ ਜਿਹੜਾ ਕੰਮ ਕਰਦੇ ਹਾਂ ਉਹ ਇਹ ਹੈ ਕਿ ਅਸੀਂ ਬੱਚੇ ਨੂੰ ਫਿਰ ਅਸੀਂ ਨਵਾਉਂਦੇ ਹਾਂ ਤਾਂ ਕਿ ਜੋ ਵੀ ਉਹਦੀ ਮਿੱਟੀ ਧੂਲ ਉਹਨੂੰ ਲੱਗੀ ਹੈ ਉਹ ਸਾਫ਼ ਹੋਵੇ, ਬੱਚਾ ਸਾਡਾ ਤਰੋ ਤਾਜ਼ਾ ਹੋਵੇ। ਉਸ ਤੋਂ ਬਾਅਦ ਫਿਰ ਜਿਹੜਾ ਕੰਮ ਅਸੀਂ ਕਰੀਦਾ ਅਸੀਂ ਉਹਨੂੰ ਜਿਹੜਾ ਹੈ ਪੌਸ਼ਟਿਕ ਆਹਾਰ ਦਿੰਦੇ ਹਾਂ। ਉਹਦੇ 'ਚ ਅਸੀਂ ਇਹ ਵੀ ਧਿਆਨ ਰੱਖਦੇ ਹਾਂ ਕਿ ਬਈ ਸਾਰੇ ਜਿਹੜੇ ਵੀ ਜਿੰਨੇ ਨਿਊਟ੍ਰੀਐਂਟਸ ਹੈਗੇ ਆ ਉਹ ਸਾਰੇ ਉਹਨੂੰ ਮਿਲਣ। ਤੇ ਉਹ ਤੋਂ ਬਾਅਦ ਜਿਹੜਾ ਅਗਲਾ ਕੰਮ ਹੈ ਉਹ ਇਹ ਹੈ ਕਿ ਰਾਤ ਨੂੰ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਬੜਾ ਆਰਾਮ ਨਾਲ ਸੋਵੇ, ਸਾਫ਼ ਸੁਥਰੀ ਬੈੱਡ ਤੇ ਆਰਾਮ ਨਾਲ ਸੋਵੇ ਤਾਂ ਕਿ ਅਗਲੇ ਦਿਨ ਉਹ ਫਿਰ ਦੁਬਾਰਾ ਕੰਮ ਕਰਨ ਜੋਗਾ ਹੋਵੇ, ਕੰਪਨੀ ਉਸੀ ਐਨਰਜੀ ਨਾਲ ਕੰਮ ਕਰੇ ਤੇ ਅਸੀਂ ਉਹਨੂੰ ਰਾਤ ਨੂੰ ਇੱਕ ਅੱਛੀ ਨੀਂਦ ਸਵਾਉਂਦੇ ਹਾਂ। ਤੇ ਇਹ ਸਾਰੇ ਕੰਮ ਕਰਨ ਅੱਛਾ। ਉਸ ਤੋਂ ਬਾਅਦ ਇੱਕ ਹੋਰ ਚੀਜ਼, ਜਦ ਕਦੀ ਬਾਹਰ ਬਾਹਰ ਨੂੰ ਮੀਂਹ ਆ ਗਿਆ ਫਿਰ ਅਸੀਂ ਬੱਚੇ ਨੂੰ ਰੇਨਕੋਟ ਪਵਾਉਂਦੇ ਹਾਂ ਤਾਂ ਕਿ ਉਹ ਗਿੱਲਾ ਨਾ ਹੋਏ, ਉਹਨੂੰ ਖੰਘ ਜ਼ੁਕਾਮ ਕੁਛ ਨਾ ਲੱਗੇ। ਇਹ ਸਾਰੇ ਅਸੀਂ ਕੰਮ ਕਰਦੇ ਹਾਂ ਬੱਚੇ ਵਾਸਤੇ, ਬੱਚੇ ਨੂੰ ਹੈਲਥੀ ਰੱਖਣ ਵਾਸਤੇ। ਇਹਦੇ ਵਾਸਤੇ ਸਾਨੂੰ ਕੁਛ ਔਜ਼ਾਰ ਜਾਂ ਟੂਲਸ ਚਾਹੀਦੇ ਹੁੰਦੇ ਹਨ, ਜਿੱਦਾਂ ਕਿ ਸਾਡਾ ਤੌਲੀਆ, ਸੁੱਕਾ ਤੌਲੀਆ, ਬਰੱਸ਼, ਸੋਪ, ਸਾਬਣ ਤੇ ਬੈੱਡਸ਼ੀਟ। ਇਹ ਕੁਛ ਜਿਹੜੇ ਟੂਲ ਸਾਡੇ ਬੱਚੇ ਦੀ ਹੈਲਥ ਵਾਸਤੇ ਜ਼ਰੂਰੀ ਹੈ। ਇਸੀ ਤਰੀਕੇ ਨਾਲ ਸਾਡੇ ਬੱਚੇ ਦੀ ਪ੍ਰੋਸੈਸਰ ਦੀ ਹੈਲਥ ਵਾਸਤੇ ਵੀ ਸਾਨੂੰ ਇਹ ਕੁਛ ਟੂਲਸ ਹੈ ਜਿਹੜੇ ਸਾਨੂੰ ਇਮਪਲਾਂਟ ਦੇ ਨਾਲ ਮਿਲਦੇ ਆ, ਉਹ ਤੁਹਾਡੀ ਸਾਰੀ ਕਿੱਟ 'ਚ ਤੁਹਾਨੂੰ ਮਿਲੇ ਸੀ। ਤੇ ਉਹਦੇ 'ਚ ਜਿੱਦਾਂ ਸਾਫ਼ ਕੱਪੜਾ ਹੋ ਗਿਆ, ਸੋਫਟ ਬਰੱਸ਼ ਹੋ ਗਿਆ ਤੇ ਫਿਰ ਡਰਾਈ ਐਂਡ ਸਟੋਰ ਬਾਕਸ ਹੋ ਗਿਆ। ਹੁਣ ਆਪਾਂ ਡਿਸਕਸ ਕਰਾਂਗੇ ਵੀ ਇਹ ਇਹਨਾਂ ਦੀ ਕਿੱਦਾਂ ਕਿੱਦਾਂ ਅਸੀਂ ਰੋਜ਼ ਐਕਟੀਵਿਟੀਜ਼ ਕਰਕੇ ਇਹਨਾਂ ਨੂੰ ਕਿੱਦਾਂ ਅਸੀਂ ਆਪਣੇ ਪ੍ਰੋਸੈਸਰ ਦੀ ਲਾਈਫ ਨੂੰ ਜਿਹੜਾ ਲੰਬਾ ਕਰ ਸਕਦੇ ਹਾਂ। ਹੁਣ ਪਹਿਲਾ ਕੰਮ ਜਿਹੜਾ ਰੋਜ਼ ਰਾਤ ਨੂੰ ਕਰਨਾ ਹੈ ਕਿ ਇੱਕ ਸਾਫ਼ ਕੱਪੜਾ ਲੈ ਕੇ ਪ੍ਰੋਸੈਸਰ ਨੂੰ ਬੜੀ ਅੱਛੀ ਤਰ੍ਹਾਂ ਸਾਫ਼ ਕਰਨਾ, ਜਿੱਦਾਂ ਅਸੀਂ ਰੋਜ਼ ਬੱਚੇ ਨੂੰ ਇੱਕ ਸਾਫ਼ ਤੌਲੀਏ ਦੇ ਨਾਲ ਨਵਾਉਣ ਤੋਂ ਬਾਅਦ ਸਾਫ਼ ਕਰਦੇ ਹਾਂ। ਉਸੀ ਤਰੀਕੇ ਤੇ ਪ੍ਰੋਸੈਸਰ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਇੱਕ ਸੁੱਕਾ ਕੱਪੜਾ ਲੈ ਕੇ ਉਹਨੂੰ ਬੈਟਰੀ ਨੂੰ ਖੋਲ੍ਹ ਕੇ ਉਹ ਵੀ ਸਾਫ਼ ਕਰਨਾ ਹੈ, ਔਰ ਉੱਪਰੋਂ ਵੀ ਜਿੱਥੇ ਮਾਈਕ੍ਰੋਫੋਨ ਹੈ ਉੱਥੇ ਵੀ ਉਹਨੂੰ ਸਾਫ਼ ਕਰਨਾ। ਤੇ ਅਗਲਾ ਕੰਮ ਜਿਹੜਾ ਅਸੀਂ ਕਰਾਂਗੇ ਉਹ ਇਹ ਹੈ ਕਿ ਜਿੱਦਾਂ ਅਸੀਂ ਬੱਚੇ ਨੂੰ ਬਰੱਸ਼ ਕਰਾਉਂਦੇ ਹਾਂ, ਜਦ ਬਰੱਸ਼ ਕਰਾਉਂਦੇ ਹਾਂ ਤਾਂ ਕਿ ਉਹਨੂੰ ਉਹਦੇ ਦੰਦ ਜਿਹੜੇ ਦੰਦਾਂ ਨੂੰ ਕੀੜਾ ਨਾ ਲੱਗੇ। ਇੱਦਾਂ ਹੀ ਇਹ ਜਿਹੜਾ ਸਾਡਾ ਪ੍ਰੋਸੈਸਰ ਹੈ ਇਹਦੇ ਦੰਦ ਹੈਗੇ ਆ ਪਿੰਨ, ਤੇ ਤੁਸੀਂ ਇੱਥੇ ਪਿੰਨਾਂ ਦੇਖ ਰਹੇ ਹੋ, ਇਹ ਪਿੰਨਸ ਹੁੰਦੀਆਂ ਜਿਹੜੀਆਂ ਅਗਰ ਅਸੀਂ ਇਹਨਾਂ ਨੂੰ ਪਿੰਨਾਂ ਨੂੰ ਸਾਫ਼ ਨਾ ਕਰੀਏ ਤੇ ਇਹਨਾਂ 'ਤੇ ਜੰਗ ਲੱਗ ਜਾਂਦਾ ਹੈ। ਜਦ ਇਹਨਾਂ 'ਤੇ ਜੰਗ ਲੱਗ ਜਾਊਗਾ ਤੇ ਫਿਰ ਆਹ ਦੇਖੋ ਤੁਸੀਂ ਪਿਕਚਰ 'ਚ ਦੇਖ ਸਕਦੇ ਹੋ, ਇੱਥੇ ਆਹ ਜੰਗ ਲੱਗਿਆ ਹੋਇਆ, ਜੇ ਜੰਗ ਲੱਗ ਜਾਏਗਾ ਫਿਰ ਇਹ ਜਿਹੜਾ ਹੈ ਪ੍ਰੋਸੈਸਰ ਦੇ ਨਾਲ ਚੰਗੇ ਬੈਟਰੀ ਦੇ ਨਾਲ ਚੰਗੀ ਤਰ੍ਹਾਂ ਜੁੜੇਗਾ ਨਹੀਂ, ਔਰ ਫਿਰ ਉਹਦੇ 'ਚ ਆਵਾਜ਼ ਨਹੀਂ ਆਏਗੀ। ਦੂਜੀ ਚੀਜ਼ ਇਹ ਹੈ ਕਿ ਜਦ ਅਸੀਂ ਇਹਨੂੰ ਬੈਟਰੀ ਦੇ ਨਾਲ ਲਗਾਉਣਾ ਹੈ ਤੇ ਜ਼ਿਆਦਾ ਜ਼ੋਰ ਨਹੀਂ ਲਗਾਉਣਾ, ਜ਼ੋਰ ਲਗਾਵਾਂਗੇ ਤਾਂ ਆਪਦੇ ਪਿੰਨ ਟੁੱਟ ਜਾਣਗੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਹ ਦੇਖੋ ਇਹਦੇ ਪਿੰਨ ਟੁੱਟੇ ਹੋਏ ਹੈ ਕਿਉਂਕਿ ਅਸੀਂ ਜ਼ਿਆਦਾ ਜ਼ੋਰ ਲਗਾ ਲਏ। ਸੋ ਰੋਜ਼ ਇਹਨੂੰ ਸਾਫ਼ ਕਰਨਾ ਹੈ, ਸੋ ਉਹ ਤੋਂ ਪਹਿਲਾਂ ਇਹਨੂੰ ਖੋਲ੍ਹੋ, ਇਹਨੂੰ ਚੰਗੀ ਤਰ੍ਹਾਂ ਸੋਫਟ ਬਰੱਸ਼ ਨਾਲ ਜਾਂ ਸੁੱਕੇ ਕੱਪੜੇ ਨਾਲ ਇਹਨੂੰ ਸਾਫ਼ ਕਰੋ। ਉਸ ਤੋਂ ਬਾਅਦ ਅਸੀਂ ਆਪਣੇ ਜਿੱਦਾਂ ਬੱਚੇ ਨੂੰ ਫੀਡ ਦਿੰਦੇ ਹਾਂ ਇੱਦਾਂ ਹੀ ਆਪਣੇ ਪ੍ਰੋਸੈਸਰ ਦੀ ਦਾ ਫੀਡ ਕੀ ਹੈ, ਉਹਦੀ ਬੈਟਰੀਜ਼ ਹੈ। ਹੁਣ ਇਹ ਬੈਟਰੀਆਂ 2 ਤਰ੍ਹਾਂ ਦੀਆਂ ਹੁੰਦੀਆਂ, ਇੱਕ ਹੁੰਦੀ ਹੈ ਚਾਰਜੇਬਲ ਤੇ ਇੱਕ ਹੁੰਦੀ ਹੈ ਨੋਨ ਚਾਰਜੇਬਲ। ਜਿਹੜੀ ਉੱਪਰ ਵਾਲੀ ਪਿਕਚਰ ਤੁਸੀਂ ਦੇਖ ਸਕਦੇ ਹੋ ਇਹ ਹੈਗੀਆਂ ਨੋਨ ਚਾਰਜੇਬਲ ਜਿਹੜੀਆਂ ਸਿੰਗਲ ਯੂਜ ਬੈਟਰੀਜ਼ ਹੁੰਦੀਆਂ, ਇਹ ਤਕਰੀਬਨ 675 ਜ਼ਿੰਕ ਏਅਰ ਦੀ ਆਉਂਦੀਆਂ। ਇਹ 2 ਬੈਟਰੀਜ਼ ਹੈ ਜਿਹੜੀਆਂ ਲੱਗਦੀਆਂ, ਇਹ ਇੱਕੋ ਵਾਰੀ ਯੂਜ਼ ਹੋ ਕੇ ਉਸ ਤੋਂ ਬਾਅਦ ਇਹਨਾਂ ਨੂੰ ਕੱਢ ਦੇਣਾ। ਇੱਥੇ ਮੈਂ ਇੱਕ ਬਹੁਤ ਇੰਪੋਰਟੈਂਟ ਚੀਜ਼ ਦੱਸਣਾ ਚਾਹਾਂਗਾ ਜਿਹੜੀ ਤੁਹਾਨੂੰ ਸਭ ਨੂੰ ਯਾਦ ਰੱਖਣੀ, ਉਹ ਇਹ ਹੈ ਕਿ ਇਹ ਬੈਟਰੀਜ਼ ਜਦ ਯੂਜ਼ ਨਹੀਂ ਹੋ ਰਹੀ ਇਹਨੂੰ ਕਦੀ ਵੀ ਇਹਦੇ ਹੋਲਡਰ ਦੇ ਵਿੱਚ ਨਾ ਪਾ ਕੇ ਰੱਖੋ, ਬੈਟਰੀ ਹੋਲਡਰ ਦੇ ਵਿੱਚ ਨਾ ਪਾ ਕੇ ਰੱਖੋ, ਬਿਕੋਜ਼ ਇਹ ਬੈਟਰੀ ਦੇ ਲੀਕ ਹੋਣ ਦਾ ਚਾਂਸ ਹੁੰਦਾ। ਅਗਰ ਬੈਟਰੀ ਲੀਕ ਹੋ ਗਈ ਅੰਦਰ ਤੇ ਇਹ ਤੁਹਾਡੇ ਪ੍ਰੋਸੈਸਰ ਨੂੰ ਖਰਾਬ ਕਰ ਸਕਦੀ ਹੈ। ਸੋ ਇਸ ਕਰਕੇ ਇੱਕ ਵਾਰੀ ਯੂਜ਼ ਕਰਕੇ ਔਰ ਦੂਸਰਾ ਇਹਦਾ ਯੂਜ਼ ਕਦ ਕਰਨਾ, ਇਹਦਾ ਯੂਜ਼ ਹਮੇਸ਼ਾ ਐਮਰਜੈਂਸੀ 'ਚ ਕਰਨਾ ਹੈ। ਹੁਣ ਉਹ ਕਿਹੜੀ ਐਮਰਜੈਂਸੀ ਹੈ, ਮੰਨ ਲਓ ਤੁਹਾਡੇ ਇੱਕ ਦਿਨ ਘਰੇ ਲਾਈਟ ਨਹੀਂ ਹੈ, ਤੁਸੀਂ ਚਾਰਜੇਬਲ ਬੈਟਰੀਜ਼ ਨੂੰ ਚਾਰਜ ਨਹੀਂ ਕਰ ਪਾਏ, ਉਸ ਟਾਈਮ ਤੁਸੀਂ ਇਹਨੂੰ ਯੂਜ਼ ਕਰ ਸਕਦੇ। ਜਾਂ ਤੁਸੀਂ ਕਿੱਥੇ ਗਏ ਹੋ ਕਿਸੇ ਵੀ ਤਰੀਕੇ, ਜਾਂ ਤੁਹਾਡਾ ਮੰਨ ਲਓ ਬੈਟਰੀ ਦੂਸਰੇ ਵਾਲੀ ਚਾਰਜੇਬਲ ਬੈਟਰੀ ਖਰਾਬ ਹੋ ਗਈ, ਜਦੋਂ ਖਰਾਬ ਹੋ ਗਈ ਤਾਂ ਉਨੀ ਦੇਰ ਜਦ ਤੱਕ ਉਹ ਠੀਕ ਨਹੀਂ ਹੁੰਦੀ ਤੁਸੀਂ ਇਹ ਵਾਲੀ ਬੈਟਰੀਜ਼ ਯੂਜ਼ ਕਰੋ।
ਅਦਰਵਾਈਜ਼ ਤੁਸੀਂ ਹਮੇਸ਼ਾ ਕੋਸ਼ਿਸ਼ ਕਰੋ ਕਿ ਚਾਰਜੇਬਲ ਬੈਟਰੀਜ਼ ਨੂੰ ਯੂਜ਼ ਕਰੋ, ਉਹ ਸਸਤੀ ਵੀ ਪੈਂਦੀ ਹੈ, ਉਹ ਜ਼ਿਆਦਾ ਦੇਰ ਵੀ ਚੱਲਦੀ ਹੈ। ਨਾ ਹੁਣ ਜਿਹੜੀ ਚਾਰਜੇਬਲ ਬੈਟਰੀਜ਼ ਹੈ, ਇਹਦੇ ਵਿੱਚ ਇੱਕ ਤੁਹਾਨੂੰ ਚਾਰਜਰ ਮਿਲਦਾ ਹੈ ਤੇ ਉਹ ਚਾਰਜਰ 'ਚ ਲਗਾ ਕੇ ਤੇ ਉਹਦੇ 'ਚ ਇੱਕ ਤੁਹਾਡੀ ਔਰੇਂਜ ਲਾਈਟ ਆਉਂਦੀ ਹੈ, ਔਰ ਜਦੋਂ ਪੂਰਾ ਚਾਰਜ ਹੋ ਜਾਂਦਾ ਤੇ ਗ੍ਰੀਨ ਲਾਈਟ ਆਉਂਦੀ। ਜਦੋਂ ਵੀ ਹਰੀ ਲਾਈਟ ਜਾਂ ਗ੍ਰੀਨ ਲਾਈਟ ਆਏ ਤੇ ਤੁਸੀਂ ਉਹਨੂੰ ਬੈਟਰੀ ਨੂੰ ਚਾਰਜਰ ਤੋਂ ਕੱਢ ਲੈਣਾ। ਅਸੀਂ ਬੜੀ ਵਾਰ ਦੇਖਿਆ ਕਿ ਲੋਕੀ ਸਾਰੀ ਸਾਰੀ ਰਾਤ ਇਹਨੂੰ ਚਾਰਜਿੰਗ ਤੇ ਲਗਾ ਲੈਂਦੇ। ਸਾਰੀ ਰਾਤ ਲਗਾਓਗੇ ਤਾਂ ਉਹ ਜ਼ਿਆਦਾ ਬੈਟਰੀ ਹੀਟ ਹੋ ਜਾਂਦੀ ਹੈ, ਇਸ ਕਰਕੇ ਇਹਨੂੰ ਸਾਰੀ ਰਾਤ ਨਹੀਂ ਲਗਾਉਣਾ, 3.5 ਤੋਂ 4 ਘੰਟੇ ਲੱਗਦੇ ਆ ਇਹਨੂੰ ਚਾਰਜ ਹੋਣ। ਸੋ ਕੋਸ਼ਿਸ਼ ਇਹੀ ਕਰੋ ਕਿ ਦਿਨੇ ਹੀ ਇਹਨੂੰ ਚਾਰਜ ਕਰੋ, ਕਿਉਂਕਿ ਰਾਤੀ ਤੁਸੀਂ ਅਗਰ ਇੱਕ ਵਾਰੀ ਲਾ ਕੇ ਸੋ ਗਏ ਤੇ ਫਿਰ ਉਹ 8 ਤੋਂ 10 ਘੰਟੇ ਚਾਰਜ ਹੁੰਦੀ ਰਹੇਗੀ, ਔਰ ਜਦ ਇੰਨੀ ਦੇਰ ਚਾਰਜ ਹੋਏਗੀ ਤਾਂ ਉਹ ਹੀਟ ਹੋ ਜਾਏਗੀ ਔਰ ਉਹਦੀ ਜਿਹੜੀ ਲਾਈਫ ਹੈ ਉਹ ਘੱਟ ਜਾਏਗੀ। ਦੂਸਰੀ ਚੀਜ਼ ਜਿਹੜੀ ਦੇਖੀ ਗਈ ਹੈ ਉਹ ਇਹ ਹੈ ਕਿ ਕਈ ਵਾਰ ਬੈਟਰੀ ਹਾਲੇ 30% ਜਾਂ 35% ਬਚੀ ਹੁੰਦੀ ਹੈ, ਅਸੀਂ ਫੇਰ ਵੀ ਉਹਨੂੰ ਚਾਰਜ ਕਰ ਦਿੰਦੇ ਹਾਂ। ਬੈਟਰੀ ਤਾਂ ਹੀ ਚਾਰਜ ਕਰਨੀ ਹੈ ਜਦ ਉਹ ਬਿਲਕੁਲ ਖਤਮ ਹੋ ਜਾਏ, 0% ਉਹਦੇ 'ਚ ਰਹਿ ਜਾਏ, ਕਿਉਂਕਿ ਇਹਦਾ ਬੈਟਰੀ ਦਾ ਇੱਕ ਚਾਰਜਿੰਗ ਦਾ ਸਾਈਕਲ ਹੁੰਦਾ, ਅਸੀਂ ਉਹ ਸਾਈਕਲ ਨੂੰ ਡਿਸਟਰਬ ਨਹੀਂ ਕਰਨਾ। ਅਸੀਂ ਅਗਰ ਸਾਈਕਲ ਨੂੰ ਡਿਸਟਰਬ ਕਰਦੇ ਹਾਂ ਤੇ ਬੈਟਰੀ ਦੀ ਲਾਈਫ ਜਿਹੜੀ ਆ ਉਹ ਇਫੈਕਟ। ਹੁਣ ਅੱਗੇ ਦੇਖਦੇ ਹਾਂ ਕਿ ਅਸੀਂ ਹੋਰ ਕਿਹੜੀ ਚੀਜ਼ ਕਰ ਸਕਦੇ ਹਾਂ ਜਿਹਦੇ ਨਾਲ ਅਸੀਂ ਪ੍ਰੋਸੈਸਰ ਦੀ ਜਿਹੜੀ ਹੈ ਉਹ ਲਾਈਫ ਵਧੇ, ਉਹ ਹੈਗੀ ਇਹਦੀ ਜਿਹੜੀ ਕੇਬਲ। ਹੁਣ ਤੁਸੀਂ ਇਸ ਡਾਇਗ੍ਰਾਮ 'ਚ ਦੇਖ ਸਕਦੇ ਹੋ ਕਿ ਬੱਚੇ ਦੀ ਕੰਘੀ ਕਰ ਰਹੇ ਹਾਂ ਅਸੀਂ। ਅਸੀਂ ਬੱਚੇ ਦੇ ਵਾਲਾਂ ਨੂੰ ਕਦੀ ਵੀ ਉਲਝਣ ਨਹੀਂ ਦਿੰਦੇ, ਕਿਉਂ? ਕਿਉਂਕਿ ਉਲਝੇ ਹੋਏ ਵਾਲ ਜਿਹੜੇ ਆ ਉਹ ਜਲਦੀ ਟੁੱਟ ਜਾਂਦੇ। ਇਸੀ ਤਰੀਕੇ ਜੇ ਸਾਡੀ ਤਾਰ 'ਚ ਵੀ ਗੁੰਝਲ ਪਿਆ ਹੋਵੇ, ਉਹ ਉਲਝੀ ਹੋਏ, ਤਾਂ ਉਹਦੇ ਨਾਲ ਕੀ ਹੁੰਦਾ ਕਿ ਉਹ ਟੁੱਟ ਜਾਂਦੀ। ਉਹਦਾ ਤਾਂ ਤੁਹਾਨੂੰ ਬਾਹਰੋਂ ਨਾ ਦਿਖੇ ਟੁੱਟੀ ਹੋਈ, ਪਰ ਉਹਦੇ ਅੰਦਰ ਪਤਲੀ ਪਤਲੀ ਤਾਰਾਂ ਹੁੰਦੀਆਂ, ਉਹ ਟੁੱਟ ਜਾਂਦੀ। ਜਦ ਉਹ ਤਾਰਾਂ ਟੁੱਟ ਜਾਣਗੀਆਂ ਤਾਂ ਉਹਦੇ ਨਾਲ ਕੀ ਹੋਊਗਾ ਕਿ ਕਈ ਵਾਰੀ ਬੱਚੇ ਨੂੰ ਸੁਣੇਗਾ, ਕਈ ਵਾਰ ਨਹੀਂ ਸੁਣੇਗਾ। ਐਸੀ ਸਿਚੁਏਸ਼ਨ 'ਚ ਕੀ ਹੈ ਕਿ ਮੰਨ ਲਓ ਬੱਚਾ ਸਕੂਲ ਗਿਆ, ਹੁਣ ਸਕੂਲ 'ਚ ਬੱਚਾ ਪੜ੍ਹ ਰਿਹਾ, ਟੀਚਰ ਪੜ੍ਹਾ ਰਹੀ ਹੈ, ਤੇ ਉਹ ਬੱਚੇ ਨੂੰ ਕਦੀ ਸੁਣ ਰਿਹਾ ਕਦੀ ਨਹੀਂ, ਕਦੀ ਉਹ ਥੋੜਾ ਬਹੁਤ ਹੈਡ ਇੱਧਰ ਉੱਧਰ ਕਰਦਾ ਆਪਣੇ ਤੇ ਉਹ ਕਨੈਕਸ਼ਨ ਜੁੜ ਜਾਂਦਾ ਤੇ ਉਹਨੂੰ ਸੁਣਨ ਲੱਗ ਪੈਂਦਾ, ਫਿਰ ਉਹ ਮੁੜਦਾ ਉਹ ਤੇ ਨਹੀਂ ਸੁਣਦਾ। ਉਹਦੇ ਨਾਲ ਕੀ ਹੋਇਆ ਕਿ ਬੱਚਾ ਜਿਹੜਾ ਤੁਹਾਡੀ ਟੀਚਰ ਦੀ ਗੱਲ ਪੂਰੀ ਸੁਣ ਨਹੀਂ ਪਾਏਗਾ, ਉਹ ਫਰਸਟ੍ਰੇਟ ਹੋਏਗਾ, ਉਹਨੂੰ ਲੱਗੇਗਾ ਕਿ ਮੈਨੂੰ ਕੁਛ ਆਉਂਦਾ ਨਹੀਂ ਹੈ, ਤੇ ਉਹਦਾ ਜਿਹੜਾ ਸੈਲਫ ਕੌਨਫੀਡੈਂਸ ਹੈ, ਉਹਦਾ ਆਤਮ ਵਿਸ਼ਵਾਸ ਹੈ, ਉਹ ਵੀ ਸਫ਼ਰ ਕਰਦਾ ਹੈ। ਇਸ ਕਰਕੇ ਤੁਸੀਂ ਧਿਆਨ ਰੱਖਣਾ ਹੈ ਕਿ ਇਹਦੀ ਇਹ ਜਿਹੜੀ ਬੈਟਰੀ ਹੈ, ਸੋਰੀ ਇਹ ਜਿਹੜੀ ਕੇਬਲ ਹੈ, ਇਹ ਕਦੀ ਵੀ ਇਹਦੇ 'ਚ ਗੁੰਝਲ ਨਾ ਪਵੇ। ਹੁਣ ਇੱਕ ਜਿਹੜਾ ਰੋਜ਼ ਆਖਰੀ ਕੰਮ ਕਰਨਾ ਹੈ, ਸੌਣ ਤੋਂ ਪਹਿਲਾਂ ਅਸੀਂ ਜਿੱਦਾਂ ਬੱਚੇ ਨੂੰ ਸਵਾਉਂਦੇ ਹਾਂ, ਇੱਦਾਂ ਹੀ ਅਸੀਂ ਆਪਣੇ ਪ੍ਰੋਸੈਸਰ ਨੂੰ ਵੀ ਸਵਾਉਣਾ ਹੈ। ਸਵਾਉਣ ਕਿੱਦਾਂ? ਉਹਨੂੰ ਡਰਾਈ ਐਂਡ ਸਟੋਰ ਬਾਕਸ ਦੇ ਅੰਦਰ ਰੱਖ ਕੇ, ਔਰ ਬਟ ਇੱਕ ਧਿਆਨ ਦੇਣਾ ਕਿ ਇਹਦੇ ਅੰਦਰ ਤੁਸੀਂ ਬੈਟਰੀ ਨਹੀਂ ਰੱਖਣੀ, ਬੈਟਰੀ ਨੂੰ ਬਾਹਰ ਰੱਖੋ ਔਰ ਇਹਨੂੰ ਪ੍ਰੋਸੈਸਰ ਨੂੰ ਅੰਦਰ ਰੱਖ ਕੇ ਔਰ ਇਹ ਪੂਰੀ ਰਾਤ ਰੱਖਣਾ ਹੈ। ਔਰ ਦੂਸਰੀ ਗੱਲ ਕਿ ਜਦ ਵੀ ਤੁਸੀਂ ਇਹਨੂੰ ਲਾਣਾ ਹੈ, ਪਲੱਗ ਲਗਾ ਕੇ ਉਹਦੀ ਲਾਈਟ ਚੈੱਕ ਕਰਨੀ ਹੈ ਕਿ ਉਹਦੇ ਅੰਦਰ ਹਰੇ ਰੰਗ ਦੀ ਲਾਈਟ ਆ ਰਹੀ ਹੈ ਕਿ ਨਹੀਂ। ਬਹੁਤ ਵਾਰੀ ਇੱਦਾਂ ਹੁੰਦਾ ਹੈ ਕਿ ਅਸੀਂ ਲਗਾ ਦਿੰਦੇ ਹਾਂ ਇਹਨੂੰ, ਬੈਟਰੀ ਰੱਖ ਤਾਂ ਦਿੰਦੇ ਹਾਂ ਅੰਦਰ, ਪਰ ਅਸੀਂ ਸਵਿੱਚ ਔਨ ਕਰਨਾ ਭੁੱਲ ਜਾਂਦੇ ਹਾਂ। ਸੀ ਇਹਦਾ ਜਿਹੜਾ ਡਰਾਈ ਬ੍ਰਿਕ ਦਾ ਕੰਮ ਹੈ, ਉਹਦਾ ਕੰਮ ਹੈ ਕਿ ਜਿਹੜੀ ਨਮੀ ਹੈ ਉਹਨੂੰ ਸੋਖਣਾ। ਅਸੀਂ ਜਿਹੜੀ ਮਿੱਟੀ ਧੂਲ ਹੈ ਉਹ ਕੱਪੜੇ ਨਾਲ ਸਾਫ਼ ਕਰ ਦਿੰਦੇ ਹਾਂ, ਬਟ ਜਿਹੜੀ ਅੰਦਰ ਨਮੀ ਚੱਲੇਗੀ ਉਹਦੇ ਵਾਸਤੇ ਡਰਾਈ ਸਟੋਰ ਅੰਦਰ ਰੱਖਣਾ ਬਹੁਤ ਜ਼ਰੂਰੀ ਹੈ। ਸੋ ਜਿਹੜੇ ਕੰਮ ਹੈ ਕਿ ਬੜੇ ਆਸਾਨ, ਇੱਕ ਵਾਰੀ ਸਮਰਾਈਜ਼ ਕਰ ਲੈਂਦੇ ਹਾਂ, ਸਮਰੀ ਦੁਬਾਰਾ ਦੇਖ ਲੈਂਦੇ ਹਾਂ ਕਿ ਕੀ ਕੰਮ ਹੈ ਜਿਹੜੇ ਅਸੀਂ ਰੋਜ਼ ਕਰਨੇ। ਪਹਿਲਾ ਕੰਮ ਕਿ ਜੀ ਅਸੀਂ ਇਹਨੂੰ ਸਾਫ਼ ਕੱਪੜੇ ਨਾਲ ਰਾਤ ਨੂੰ ਬਿਲਕੁਲ ਸਾਫ਼ ਕਰਕੇ ਰੱਖਣਾ ਹੈ, ਇਹਨੂੰ ਬਰੱਸ਼ ਕਰਾਉਣਾ, ਮਤਲਬ ਇਹਦੇ ਪਿੰਨ ਨੂੰ ਰੋਜ਼ ਸਾਫ਼ ਕਰਨਾ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਫੀਡ ਦੇਣੀ ਹੈ। ਕੀ ਫੀਡ ਦੇਣੀ ਹੈ? ਉਹਨੂੰ ਉਹਦੀ ਬੈਟਰੀਜ਼ ਨੂੰ ਚਾਰਜ ਕਰਨਾ, ਲੇਕਿਨ ਚਾਰਜ ਅਸੀਂ 3.5 ਤੋਂ 4 ਘੰਟੇ ਕਰਨਾ, ਉਸ ਤੋਂ ਜ਼ਿਆਦਾ ਚਾਰਜ ਨਹੀਂ ਕਰਨਾ। ਤਕਰੀਬਨ ਸਾਰੀ ਬੈਟਰੀਜ਼ ਇੰਨੀ ਦੇਰ 'ਚ ਚਾਰਜ ਹੋ ਜਾਂਦੀ ਹੈ, ਤੇ ਤਾਰ ਦੇ ਅੰਦਰ ਕੋਈ ਵੀ ਉਹਦੇ ਅੰਦਰ ਉਲਝਣ ਨਹੀਂ ਹੋਣੀ ਚਾਹੀਦੀ, ਕੋਈ ਗੱਠ ਨਹੀਂ ਵੱਜੀ ਹੋਣੀ ਚਾਹੀਦੀ, ਤਾਰ ਹਮੇਸ਼ਾ ਸਿੱਧੀ ਰਹਿਣੀ ਚਾਹੀਦੀ ਹੈ। ਤੇ ਰੋਜ਼ ਆਪਾਂ ਆਪਣੇ ਪ੍ਰੋਸੈਸਰ ਨੂੰ ਨੀਂਦ ਪਾਉਣੀ ਹੈ, ਮੀਨਸ ਉਹਨੂੰ ਡਰਾਈ ਸਟੋਰ ਕਿਤੇ ਅੰਦਰ ਰੱਖਣਾ। ਇਹ ਅਸੀਂ ਸਾਰੇ ਕੰਮ ਜਿਹੜੇ ਆ ਡੇਲੀ ਕਰਾਂਗੇ ਤੇ ਸਾਡੀ ਇਹਦੀ ਲਾਈਫ ਬਹੁਤ ਵੱਧ ਸਕਦੀ ਹੈ। ਹੁਣ ਦੇਖਦੇ ਹਾਂ ਕਿ ਕਿਹੜੀ ਕਿਹੜੀ ਐਕਟੀਵਿਟੀਜ਼ ਹੈ ਜਿਹੜੀਆਂ ਅਸੀਂ ਹਫਤੇ ਦਰ ਹਫਤੇ ਕਰ ਸਕਦੇ ਹਾਂ। ਹੁਣ ਉਹ ਜਿੱਦਾਂ ਅਸੀਂ ਆਪਣੇ ਬੱਚੇ ਨੂੰ ਚੰਗੀ ਤਰ੍ਹਾਂ ਸ਼ੈਂਪੂ ਕਰਦੇ ਹਾਂ ਜਾਂ ਉਹਨੂੰ ਪਾਣੀ 'ਚ ਥੋੜ੍ਹੀ ਦੇਰ ਖੇਡਣ ਦੇ ਸਕਦੇ ਹਾਂ, ਉਹ ਹਫਤੇ ਦਸ ਦਿਨ 'ਚ ਅਸੀਂ ਇੱਕ ਵਾਰੀ ਕਰਦੇ ਹਾਂ ਉਹ ਕੰਮ ਅਸੀਂ ਕੁਝ ਨਹੀਂ ਕਰਦੇ। ਇਸੇ ਤਰੀਕੇ ਅਸੀਂ ਜਿਹੜੀ ਇਹਦੀ ਕੋਇਲ ਦੀ ਜਿਹੜੀ ਮੈਗਨੇਟ ਹੈ, ਉਸ ਮੈਗਨੇਟ ਨੂੰ ਹਫਤੇ 'ਚ ਇੱਕ ਵਾਰੀ ਬਾਹਰ ਕੱਢਣਾ ਹੈ, ਕੱਢ ਕੇ ਉਹਨੂੰ ਸਾਫ਼ ਕਰਕੇ ਦੁਬਾਰਾ ਲਾਉਣਾ ਹੈ। ਫਿਰ ਤੁਹਾਡੇ ਪ੍ਰੋਸੈਸਰ 'ਚ ਅਗਰ ਕੋਈ ਦੂਸਰੇ ਪੁਆਇੰਟਸ ਹੈ ਅਸੈਸਰੀਜ਼ ਵਾਸਤੇ ਜਿਹੜੇ ਹੈ, ਉਹਨਾਂ ਨੂੰ ਵੀ ਅਸੀਂ ਹਫਤੇ ਦਰ ਹਫਤੇ ਸਾਫ਼ ਕਰਨਾ ਹੈ। ਇਹ ਦੇਖਿਆ ਗਿਆ ਹੈ ਕਿ ਕਈ ਵਾਰ ਕੀ ਹੁੰਦਾ ਹੈ ਕਿ ਅਗਰ ਅਸੀਂ ਇਹਨੂੰ ਬਾਹਰ ਨਹੀਂ ਕੱਢਦੇ
ਤੇ ਇਹ ਮੈਗਨੇਟ ਜਿਹੜੀ ਹੈ ਵਿੱਚ ਜੰਮ ਜਾਂਦੀ ਹੈ ਕਿਉਂਕਿ ਉਹਦੇ ਚਾਰੋਂ ਪਾਸੇ ਮਿੱਟੀ ਹੋ ਜਾਂਦੀ ਤੇ ਸਾਨੂੰ ਕਈ ਵਾਰ ਮੈਗਨੇਟ ਵੀ ਇਹ ਅਲੱਗ ਅਲੱਗ ਪਾਵਰ ਦੀ ਆਉਂਦੀ ਹੈ ਅਲੱਗ ਅਲੱਗ ਸਟਰੈਂਥ ਦੀ ਆਉਂਦੀ ਹੈ ਹੁਣ ਕਈ ਵਾਰ ਸਾਨੂੰ ਇਹ ਸਟਰੈਂਥ ਇਹਦੀ ਚੇਂਜ ਕਰਨੀ ਪੈਂਦੀ ਹੈ ਉਸ ਕਰਕੇ ਸਾਨੂੰ ਬਦਲਣੀ ਪੈਂਦੀ ਹੈ ਔਰ ਅਸੀਂ ਦੇਖਿਆ ਗਿਆ ਹੈ ਕਿ ਜਿਹੜੇ ਨਹੀਂ ਸਾਫ਼ ਕਰਦੇ ਉਹ ਫਿਰ ਅੰਦਰ ਜੰਮ ਜਾਂਦੀ ਹੈ ਔਰ ਜਦ ਉਹਨੂੰ ਖੋਲਣ ਲੱਗੋ ਉਹ ਖੁੱਲਦੀ ਨਹੀਂ ਜ਼ਿਆਦਾ ਜ਼ੋਰ ਲਗਾਓ ਤੇ ਕਈ ਵਾਰ ਕੋਇਲ ਵੀ ਟੁੱਟ ਸਕਦੀ ਹੈ ਸੋ ਇਸ ਕਰਕੇ ਇਹਨੂੰ ਹਫ਼ਤੇ 'ਚ ਇੱਕ ਵਾਰੀ ਘੱਟੋ ਘੱਟ ਅਸੀਂ ਸਾਫ਼ ਕਰਨਾ ਹੁਣ ਕੁਛ ਐਸੀ ਐਕਟੀਵਿਟੀਜ਼ ਆ ਜਿਹੜੀਆਂ ਹਫ਼ਤੇ ਵੀ ਨਹੀਂ ਕਰਨੀਆਂ ਰੋਜ਼ ਵੀ ਨਹੀਂ ਕਰਨੀਆਂ ਉਹਨੂੰ ਅਸੀਂ 2 ਜਾਂ 3 ਮਹੀਨੇ 'ਚ ਇੱਕ ਵਾਰੀ ਕਰ ਲਈਏ ਤੇ ਉਹ ਬਹੁਤ ਹੈ ਆਓ ਦੇਖੀਓ ਹੁਣ ਜਿੱਦਾਂ ਅਸੀਂ ਬੱਚੇ ਦੇ ਵਾਲ ਅਸੀਂ 1-2 ਮਹੀਨੇ 'ਚ ਕਟਵਾਉਂਦੇ ਹਾਂ ਉਹਨੂੰ ਅਸੀਂ ਹਫ਼ਤੇ 'ਚ ਜਾਂ ਰੋਜ਼ ਨਹੀਂ ਕੱਟਦੇ ਉਸੇ ਤਰੀਕੇ ਅਸੀਂ ਜਿਹੜੀ ਆਪਣੀ ਡਰਾਈ ਬ੍ਰਿਕ ਹੈ ਇਹਨੂੰ 2 ਜਾਂ 3 ਮਹੀਨੇ ਬਾਅਦ ਚੇਂਜ ਕਰਨਾ ਇਹਨੂੰ ਚੇਂਜ ਕਰਨ ਦਾ ਤਰੀਕਾ ਹੈ ਕਿ ਇਹਦੇ ਉੱਪਰ ਜਿਹੜਾ ਕਾਗਜ਼ ਲੱਗਿਆ ਇਹ ਕਾਗਜ਼ ਨੂੰ ਉਤਾਰ ਦਿਓ ਜਦ ਅਸੀਂ ਇਸ ਕਾਗਜ਼ ਨੂੰ ਉਤਾਰਦੇ ਹਾਂ ਤਾਂ ਇਹ ਐਕਟਿਵ ਹੋ ਜਾਂਦਾ ਔਰ ਉਸ ਤੋਂ ਬਾਅਦ ਦੂਜਾ ਜਿਹੜਾ ਕੰਮ ਕਰਨਾ ਹੈ ਕਿ ਇਹਦੇ ਉੱਤੇ ਤਰੀਕ ਲਿਖ ਲੈਣੀ ਹੈ ਵੀ ਕਿਹੜੀ ਤਰੀਕ ਨੂੰ ਅਸੀਂ ਚੇਂਜ ਕੀਤਾ ਤਾਂ ਕਿ ਸਾਨੂੰ ਪਤਾ ਰਹੇ ਅਗਲੀ ਵਾਰ ਕਿ ਅਸੀਂ ਜਦ ਚੇਂਜ ਕਰਨੀ ਹੈ ਨੋਰਮਲੀ ਇਹ 2 ਜਾਂ 3 ਮਹੀਨੇ ਚੇਂਜ ਕਰਨੀ ਪੈਂਦੀ ਹੈ ਬਟ ਹਾਂ ਅਗਰ ਤੁਸੀਂ ਜਿੱਦਾਂ ਬਾਰਿਸ਼ਾਂ ਦਾ ਮੌਸਮ ਹੈ ਮੌਨਸੂਨ ਦਾ ਮੌਸਮ ਆਊਗਾ ਹੁਣ ਉਹਦੇ 'ਚ ਨਮੀ ਜ਼ਿਆਦਾ ਹੁੰਦੀ ਹੈ ਤੇ ਉਸ ਮੌਸਮ 'ਚ ਕਈ ਵਾਰ ਸਾਨੂੰ ਪਹਿਲਾਂ ਵੀ ਚੇਂਜ ਕਰਨੀ ਪੈ ਸਕਦੀ ਹੈ ਜਾਂ ਤੁਸੀਂ ਐਸੇ ਨਮੀ ਵਾਲੇ ਇਲਾਕੇ 'ਚ ਰਹਿੰਦੇ ਹੋ ਤੇ ਉੱਥੇ ਤੁਹਾਨੂੰ ਬ੍ਰੀਕ ਥੋੜ੍ਹੀ ਜਲਦੀ ਵੀ ਚੇਂਜ ਕਰਨੀ ਪੈ ਸਕਦੀ ਹੈ ਅਦਰਵਾਈਜ਼ 2 ਜਾਂ 3 ਮਹੀਨੇ 'ਚ ਇੱਕ ਵਾਰੀ ਚੇਂਜ ਕਰੋ ਤੇ ਉਹਦਾ ਬਹੁਤ ਹੈ ਹੁਣ ਇੱਕ ਹੋਰ ਜਿਹੜਾ ਕੰਮ ਹੈ ਜਿਹੜਾ ਅਸੀਂ 2 ਜਾਂ 3 ਮਹੀਨੇ 'ਚ ਕਰਨਾ ਉਹ ਹੈ ਮਾਈਕਰੋਫੋਨ ਪ੍ਰੋਟੈਕਟਰ ਨੂੰ ਬਦਲਣਾ ਇੱਥੇ ਤੁਸੀਂ ਸੱਜੇ ਪਾਸੇ ਦੇਖ ਸਕਦੇ ਹੋ ਕਿ ਅਲੱਗ ਅਲੱਗ ਤਰ੍ਹਾਂ ਦੇ ਪ੍ਰੋਸੈਸਰ ਹੈ ਤੇ ਉਹਨਾਂ ਸਾਰੇ ਪ੍ਰੋਸੈਸਰਾਂ ਦੇ ਉੱਤੇ ਮਾਈਕਰੋਫੋਨ ਪ੍ਰੋਟੈਕਟਰ ਹੁੰਦਾ ਹੁਣ ਇਹ ਮਾਈਕਰੋਫੋਨ ਪ੍ਰੋਟੈਕਟਰ ਜਿਹੜਾ ਹੈ ਮਾਈਕਰੋਫੋਨ ਨੂੰ ਪ੍ਰੋਟੈਕਟ ਕਰਦਾ ਕਿਉਂਕਿ ਬੱਚਾ ਜਦ ਬਾਹਰ ਜਾਂਦਾ ਹੈ ਉਹਦੀ ਮਿੱਟੀ ਧੂਲ ਹੁੰਦੀ ਹੈ ਉਹ ਸਾਰੀ ਇਹਨੂੰ ਅੰਦਰ ਤਾਂ ਕਿ ਉਹ ਮਾਈਕਰੋਫੋਨ 'ਚ ਨਾ ਜਾਏ ਉਹਨੂੰ ਇਹ ਬਚਾਉਂਦਾ ਹੈ ਤੇ ਹੁਣ ਮੈਂ ਇਹਦੇ 'ਚ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ ਚਾਹਾਂਗਾ ਇੱਕ ਉਦਾਹਰਣ ਦੇਣਾ ਚਾਹਾਂਗਾ ਵੀ ਇਹ ਕਿੱਦਾਂ ਖਰਾਬ ਹੋ ਸਕਦਾ ਹੈ ਮੰਨ ਲਓ ਤੁਸੀਂ ਚਾਹ ਵਾਲੀ ਛਾਨਣੀ ਹੁੰਦੀ ਹੈ ਚਾਹ ਵਾਲੀ ਛਾਨਣੀ 'ਚ ਅਸੀਂ ਚਾਹ ਕੱਢੀਏ ਚਾਹ ਪਾਈ ਅਸੀਂ ਗਲਾਸ ਦੇ ਵਿੱਚ ਤੇ ਤੁਸੀਂ ਦੇਖੋਗੇ ਕਿ ਪਹਿਲਾਂ ਚਾਹ ਬੜੀ ਤੇਜ਼ੀ ਨਾਲ ਗਲਾਸ ਜਾਂਦੀ ਹੈ ਜਿੱਦਾਂ ਦਾ ਉਹ ਅੱਗੇ ਪੱਤੀ ਆ ਜਾਂਦੀ ਹੈ ਫਿਰ ਚਾਹ ਜਿਹੜੀ ਆ ਉਹ ਹੌਲੀ ਹੋ ਜਾਂਦੀ ਹੈ ਸਪੀਡ ਜਿਹੜੀ ਹੈ ਗਲਾਸ 'ਚ ਗਿਰਨ ਦੀ ਤੇ ਹੌਲੀ ਹੌਲੀ ਬਿਲਕੁਲ ਹੀ ਬੰਦ ਜੇ ਬਿਲਕੁਲ ਪੱਤੀ ਜ਼ਿਆਦਾ ਹੋ ਜਾਂਦੀ ਹੈ ਤੇ ਉਹ ਆਲਮੋਸਟ ਬੰਦ ਹੋ ਜਾਂਦੀ ਹੈ ਉਹੀ ਹਾਲ ਇੱਥੇ ਹੁੰਦਾ ਕਿ ਜਿੱਦਾਂ ਹੀ ਇਹ ਹੌਲੀ ਹੌਲੀ ਕਵਰ ਦੇ ਉੱਤੇ ਮਿੱਟੀ ਪੈਂਦੀ ਜਾਂਦੀ ਹੈ ਇਹਦੇ ਪੋਰਸ ਬੰਦ ਹੋ ਜਾਂਦੇ ਹੈ ਤੇ ਫਿਰ ਬੱਚੇ ਨੂੰ ਮਾਈਕਰੋ ਉੱਤੋਂ ਪ੍ਰੋਸੈਸਰ ਦੇ ਥਰੂ ਸੁਣਨਾ ਬੰਦ ਹੋ ਜਾਂਦਾ ਹੁਣ ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਮੈਂ ਗੱਲ ਕਰਦੇ ਕਰਦੇ ਆਪਣੇ ਹੱਥ ਦੇ ਅੱਗੇ ਰੱਖ ਲਊਂਗਾ ਮੂੰਹ ਦੇ ਅੱਗੇ ਹੱਥ ਰੱਖ ਤੇ ਕੀ ਹੋਇਆ ਤੁਸੀਂ ਦੇਖਿਆ ਕਿ ਮੇਰੀ ਆਵਾਜ਼ ਜਿਹੜੀ ਸੀ ਉਹ ਘੱਟ ਗਈ ਉਹ ਕਿਉਂ ਘੱਟੀ ਕਿਉਂਕਿ ਜਿੱਥੋਂ ਆਵਾਜ਼ ਆ ਰਹੀ ਹੈ ਉਹਦੇ ਅੱਗੇ ਇੱਕ ਮੇਰਾ ਹੱਥ ਆ ਗਿਆ ਇੱਦਾਂ ਹੀ ਉੱਥੇ ਪ੍ਰੋਸੈਸਰ ਦੇ ਮਾਈਕਰੋਫੋਨ ਦੇ ਅੱਗੇ ਜੇ ਇਹ ਪ੍ਰੋਟੈਕਟਰ ਜਿਹੜਾ ਇਹਦੇ ਅੱਗੇ ਮਿੱਟੀ ਆ ਜਾਏ ਤਾਂ ਆਵਾਜ਼ ਜਿਹੜੀ ਹੈ ਹੌਲੀ ਹੌਲੀ ਘੱਟਦੀ ਜਾਂਦੀ ਹੈ ਫਿਰ ਬਾਅਦ 'ਚ ਬਿਲਕੁਲ ਹੀ ਬੰਦ ਹੋ ਜਾਂਦੀ ਹੈ ਔਰ ਆਪਣਾ ਪ੍ਰੋਸੈਸਰ ਵੀ ਖਰਾਬ ਹੋ ਸਕਦਾ ਹੈ ਇਸ ਕਰਕੇ ਹਰ 3 ਮਹੀਨੇ ਅਸੀਂ ਇਹ ਚੇਂਜ ਕਰਨਾ ਹੈ ਔਰ ਕੁਛ ਕੰਮ ਹੁੰਦੇ ਜਿਹੜੇ ਸੀਜ਼ਨ ਦੇ ਹਿਸਾਬ ਨਾਲ ਕਰਨੇ ਹੈ ਜਿੱਦਾਂ ਇਹ ਇੱਕ ਐਕੁਆ ਪਲੱਸ ਅਸੈਸਰੀ ਹੈ ਇਹ ਅਸੀਂ ਯੂਜ਼ ਕਰ ਸਕਦੇ ਹਾਂ ਬਾਰਿਸ਼ ਦੇ ਮੌਸਮ 'ਚ ਜਾਂ ਬੱਚਿਆਂ ਨੂੰ ਤੁਹਾਨੂੰ ਪਤਾ ਬੱਚੇ ਬਾਹਰ ਖੇਡਣ ਦਾ ਬੜਾ ਸ਼ੌਂਕ ਹੁੰਦਾ ਹੁਣ ਬਾਰਿਸ਼ ਦਾ ਮੌਸਮ ਹੈ ਬੱਚਾ ਬਾਹਰ ਜਾ ਕੇ ਖੇਡਣਾ ਚਾਹੁੰਦਾ ਹੈ ਦੂਜੇ ਬੱਚਿਆਂ ਦੀ ਤਰ੍ਹਾਂ ਅਸੀਂ ਉਹਨੂੰ ਘਰ ਨਹੀਂ ਬਿਠਾ ਸਕਦੇ ਜਾਂ ਬੱਚਾ ਸਵਿਮਿੰਗ ਕਰਨਾ ਚਾਹੁੰਦਾ ਹੈ ਤੇ ਉਸ ਟਾਈਮ 'ਚ ਅਸੀਂ ਇਹ ਅਸੈਸਰੀਜ਼ ਹੈ ਇਹ ਸਾਰੇ ਜਿੰਨੇ ਪ੍ਰੋਸੈਸਰ ਹੈ CP802, N5, N6, N7 ਕੈਨਜ਼ੋ ਸਭ ਦੇ ਨਾਲ ਅਲੱਗ ਅਲੱਗ ਤਰ੍ਹਾਂ ਦੇ ਦੀ ਅਸੈਸਰੀ ਆਉਂਦੀ ਹੈ ਇਹ ਅਸੀਂ ਲਾ ਸਕਦੇ ਹਾਂ ਤਾਂ ਕਿ ਸਾਡਾ ਬੱਚਾ ਬਾਕੀ ਨੋਰਮਲ ਬੱਚਿਆਂ ਦੀ ਤਰ੍ਹਾਂ ਬਾਰਿਸ਼ 'ਚ ਵੀ ਪਾਣੀ 'ਚ ਵੀ ਬਾਹਰ ਜਾ ਕੇ ਖੇਡ ਸਕੇ ਸੋ ਇਹ ਹੁਣ ਅਸੀਂ ਅੱਜ ਸਿੱਖਿਆ ਕਿ ਵੀ ਕਿਹੜੇ ਕਿਹੜੇ ਕੰਮ ਹੈ ਜਿਹੜੇ ਅਸੀਂ ਰੋਜ਼ ਕਰਨੇ ਹੈ ਕੁਛ ਕੰਮ ਹੈ ਜਿਹੜੇ ਅਸੀਂ ਹਫ਼ਤੇਦਰ ਹਫ਼ਤੇ ਕਰਨੇ ਹੈ ਔਰ ਕੁਛ ਕੰਮ ਹੈ ਜਿਹੜੇ ਅਸੀਂ 2-3 ਮਹੀਨੇ ਬਾਅਦ ਕਰਨੇ ਹੈ ਇਹ ਅਸੀਂ ਇੱਧਰ ਸਾਰੇ ਕੰਮ ਅਸੀਂ ਪ੍ਰੋਸੈਸਰ ਦੇ ਕਰ ਰਹੀ ਹੈ ਟਾਈਮ ਟੂ ਟਾਈਮ ਤੇ ਅਸੀਂ ਉਹਦੇ ਨਾਲ ਪ੍ਰੋਸੈਸਰ ਦੀ ਜਿਹੜੀ ਲਾਈਫ ਹੈ ਉਹਨੂੰ ਕਾਫੀ ਲੰਬਾ ਵਧਾ ਸਕਦੇ ਹਾਂ ਜਿੱਦਾਂ ਕਿ ਮੈਂ ਪਹਿਲੇ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਨੂੰ ਐਸੇ ਪੀਰੀਅਡ ਮਿਲਣ ਜਿੱਥੇ ਉਹਨਾਂ ਦੇ ਉਹ ਬਿਨਾਂ ਪ੍ਰੋਸੈਸਰ ਤੇ ਰਹਿਣ ਕਿਉਂਕਿ ਇਹ ਉਹਨਾਂ ਦੇ ਇੱਕ ਸਰੀਰ ਦਾ ਹਿੱਸਾ ਬਣ ਚੁੱਕਿਆ ਬੱਚਾ ਹੁਣ 1 ਦਿਨ ਵੀ ਪ੍ਰੋਸੈਸਰ ਤੋਂ ਬਿਨਾਂ ਨਹੀਂ ਰਹਿ ਸਕਦਾ ਇਸ ਕਰਕੇ ਅਗਰ ਅਸੀਂ ਉਹਦੀ ਅੱਛੀ ਤਰ੍ਹਾਂ ਰੱਖ ਰਖਾਵ ਰੱਖਾਂਗੇ ਇੱਕ ਤਾਂ ਹੈ ਕਿ ਤੁਹਾਡੇ ਪੈਸੇ ਬਚਣਗੇ ਬਾਰ ਬਾਰ ਰਿਪੇਅਰ ਨਹੀਂ ਕਰਾਉਣੀ ਪਏਗੀ ਦੂਸਰਾ ਇਹ ਹੈ ਕਿ ਤੁਹਾਡਾ ਜਿਹੜਾ ਹੈ ਬੱਚਾ ਉਸਨੂੰ ਉਹਨੂੰ ਐਸਾ ਪੀਰੀਅਡ ਨਹੀਂ ਮਿਲੇਗਾ ਕਿ ਜਿੱਥੇ ਉਹ ਕਦੀ ਉਹਨੂੰ ਵੰਚਿਤ ਰਹਿਣਾ ਪਵੇ ਬਿਨਾਂ ਸੁਣੇ ਤੇ ਇੱਥੇ ਹੀ ਮੈਂ ਆਪਣੀ ਇਹ ਆਪਣੀ ਟੌਕ ਖਤਮ ਕਰਾਂਗਾ ਤੇ ਮੈਂ ਤੁਹਾਡਾ ਧੰਨਵਾਦ ਕਰਾਂਗਾ ਸਾਰਿਆਂ ਦਾ
ਜਿਨ੍ਹਾਂ ਨੇ ਮੈਨੂੰ ਸੁਣਿਆ।